रद्द हो जांदियां ने। गुरु का ज्ञान इन्ना विशाल है जिहड़ा सच की परख की कसवटी ते परख के साडे सामने हर चीज ले आउंदा है। जपजी साहब की पावन बाणी का मूल सिद्धांत है सचियार होना। किम सचियारा होइए किम कूड़ा टुटै पाल। सचियार किवें बणीए, साडी झूठ की दीवार किवें टुटे, यह जपजी साहब की पावन बाणी का आदेश है और आदर्श है जीवन के लिए कि सच ने सचियार किवें बनना है। इसी के तहत सतगुर पातशाह जी के अज के वचन सुनया, ईश्वर ब्रह्मा इंद। गुरु की बाणी सुनने नाल गुरु का ज्ञान हासिल करने नाल जिवें जिवें असीं धन गुरु ग्रंथ साहिब जी की बाणी पढ़ते हाँ, गुरबाणी विच अनेक प्रमाण आ जाते हैं भी ईश्वर की है, ब्रह्मा की है, इंद की है। ये सारे प्रमाण गुरबाणी विच मिल जाते हैं। आम तौर पर दे अर्थ किए जाते हैं कि गुरबाणी सुनने दे नाल शिव दी ईश्वर मने शिव, ब्रह्मा दी ते इंद्र दी पदवी मिल जाती है। हुण जिस तरह का जीवन है जां जिस तरह के गुरबाणी के बचन ने कि सतगुरु चाहणगे कि सिख की पदवी इंद्र वर्गी होवे, क्योंकि इंद्र ते खुद अपने आचरण तो डिग जाता है कि गुरु चाहता है मेरा सिख आचरणहीन होवे। बल्कि गुरबाणी च इत्थों तक जिक्र है कि ब्रह्मा जिहड़ा अपनी धी उपर मोहित हो गया कि गुरु चाहेगा कि सिख का करैक्टर भी इदां दा होवे। इन्हां दी पदवी नहीं मिलती, गुरबाणी नूं पढ़िया इन्हां दी असलीयत का पता लग जांदा कित्थे को खड़े ने। याद रखियो गुरु साहब ने किसे भी धर्म का मजहब का सतगुरु ने मजाक नहीं उड़ाया। जो असलीयत है वह दुनिया के सामने रखी निरपक्षता दे नाल, सच्चाई दे नाल। सतगुरु पातशाह जी के अज के बचन कि गुरु की बाणी नूं सुनन दे नाल ईश्वर दा देवता मन्या गया, और इस जगत दे विच ब्रह्मा का एक ही मंदिर है बस पुष्कर दे विच। क्यों? उहदा कम जन्म देना, इस करके उहदे नालों संबंध खत्म हो गया, उहदे नाल कम ही नहीं हुण कोई। विष्णु के थोड़े बहुत मंदिर मिल जाएंगे, बल्कि विष्णु की बजाय लक्ष्मी के मिलेंगे कि वह धन की देवी है जीवन में चलाने वाली, तो शिव दे हर गली हर कूचे हर थां ते मिलेंगे क्योंकि अगे मौत नाल वार पैना है। तो भगत रामदेव जी ने बाणी च वचन किया, कह लगे मन को शिव की आराधना करता है तो शिव की करेगा, बड़े ही खुश हो जाएगा, तो खुश होकर उन्हें अपना रूप दे देगा, तो जो अपना रूप दे देगा उदो मनुख की करेगा, फिर बैल उपर चढ़ के गलिया के दौड़ा फिरेगा, डमरू बजाता फिरेगा, यही है ना उदा रूप। गुरबाणी के वचन ने शिव शिव करते जो नर त्यावै बर्द चरै डमरू टमकावै। मनुख शिव की आराधना करता है, शिव का रूप हो जाता है, फिर बर्द चरै डमरू टमकावै, फिर बैल ते चढ़ के डमरू बजाता फिरेगा, भाव उहदा रूप होया यह कुछ होने। बल्कि बाणी ने तो होर भी थां कह दिता, पांडे तुमरा महादेव सो भी आवत देखिया था, मोदी क्या घर खाना पाता वापा लड़का मारिया था। कि वह श्रद्धालु के घर में गए, भोजन कितने नमक ज्यादा से, उन्होंने गुस्से च आके श्रद्धालु के बच्चे भी मार दिता। अजीब तेरा की बनेगा, कहने तो भाव गुरु जी ने मनुख को केवल एक रब नाल जोड़िया, साहिब मेरा एको है, एको है भाई, एको है मेरा साहिब भी एको है। कितने कपड़े की दुकान पर जाओ ना, तो कपड़े का व्यापारी की करता है, उन्होंने कहो भी असं एक मीटर कपड़ा लेना है, तो वह कपड़े के थान खोल खोल के ढेर ला देता है, कभी किहड़ा कपड़ा दिखाता, कभी किहड़ा दिखाता, कभी किहड़ा दिखाता है, असी ना करी जाने नहीं, यह भी चंगा नहीं, यह भी चंगा नहीं, घंटा लग जाता है। पर दुकानदार वह कपड़िया के थान खोल के दिखाद्या, ना थकद ना अकद, ढेर ला ला के खुल ही जाता है, कपड़िया थाना खुल ही जाता है। क्यों? वह देखता कि पहली बार गाहक आया है, कितने कपड़ा लवे, लवे जरूर, इन पसंद आ जाए, क्योंकि अज कपड़ा नहीं लैके जाता मुड़ के कभी दोबारा मेरी दुकान पर नहीं आएगा। पर जे अज एक बार एक मीटर कपड़ा लै गया, कल नूं भी आउण दे चांस ने, हो सकदा अपने नाल होर भी कोई लोगों ने लिया आवे।
इसे तरह धर्म के नाल होया। किन्ने धर्म स्थान जिथे मन नूं रब्बां दी नुमाइश ला दित्ती, ये भी रब, वह भी रब, आ भी रब, वह भी रब बदलिया। सतगुरु कह लगे तू सच बोल, तू मिठा बोल, तू निम्रता नाल पेश आ, हंकार नूं त्याग दे, किसी नूं निमत खाण का कोई फायदा नहीं, सह निकल के मिट्टी हो जाएगा। हुणे तू सच बोल, हुणे तू मिठा बोल, बोली कंधारे का जीवन बदल दिता। किन्ने मंदे लोग चंगे हो गए, सिफत सलाह करन वाले बन गए। एक वो बंदा जिहड़ा रोज लोगों नूं मार के उन्हां दे टुकड़े करके उन्हां नूं खूह च सुट के उन्हां दा समान लुट के रोटी खांदा सी, किड्डा जालम होएगा। ते गुरु नानक साहिब जी दे बोल किन्ने मिठे होणगे, जिन्हें अपनी जिंदगी बदल ली। सज्जन ठग की गल कर रहा, जिहड़ा लोगों नूं मार के लुट के तां रोटी खांदा सी, गुरु नानक पातशाह दे बोल किन्ने कोमल ते मिठे होणगे कि सज्जन वर्गे भी झुक गए। इको गल सतगुरां कही सी, सज्जना जिस दिन तेरा जन्म होया तेरे माता पिता ने किन्ने चाह नाल तेरा नाम रखिया होएगा सज्जन, साडा बच्चा सज्जन होएगा। सज्जन का मतलब है साथी, साथ देण वाला, सहायक, मित्र। मापे ने किन्ने चाह नाल तेरा नाम रखिया होएगा सज्जन, सज्जना तेरा नाम सज्जन है, तेरे काम सज्जना वाले ने। घट्टो घट मां प्यो की शर्म खा लेंगे, उन्हां दी इज्जत रख लैंदा घट्टो घट जिन्हां तेरा नाम रखिया सी। गुरु नानक साहिब ने शब्द गा लिया उत्थे, सज्जन सही नाल मैं चलदिआं नाल चलन, जिथे लिखा मंगिया तिथे खड़े दिसन। सज्जन आखदा सज्जन किदां दे हुंदे ने, सतगुरु कहिंदे कि सज्जन उह नहीं जिहड़े लोकां नूं मार के खूह च सट के रोटी खांदे होण, सज्जन उह हुंदे ने किसे गरीब लोड़वंद दे नाल तुरदे ने, उहदी मदद करदे ने, दुख सुख च किसे दा साथ दिंदे ने, ਉਹ ਹੁੰਦੇ ਨੇ ਸੱਜਣ। ਘੱਟੋ-ਘੱਟ ਸੱਜਣ ਹੋ ਗਿਆ, ਉਹਦਾ ਜੀਵਨ ਬਦਲ ਗਿਆ, ਭੂਵੇਂ ਚੋਰ ਦਾ ਜੀਵਨ ਬਦਲ ਗਿਆ, ਇੱਥੇ ਤੱਕ ਕਿ ਗੋਡੇ ਭੀਲ ਦਾ ਜੀਵਨ ਬਦਲ ਗਿਆ, ਨੂਰ ਸ਼ਾਹ ਜਾਦੂ ਗਰਮੀ ਦਾ ਜੀਵਨ ਬਦਲ ਗਿਆ। ਕਿੰਨੇ ਆਏ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ 'ਚ, ਮਲਿਕ ਭਾਗੋ ਵਰਗੇ, ਉਹਨਾਂ ਦਾ ਜੀਵਨ ਬਦਲ ਗਿਆ। ਗੁਰੂ ਦੀ ਬਾਣੀ ਸੁਣ ਕੇ ਕਿਉਂ ਨਹੀਂ ਜੀਵਨ ਬਦਲਦਾ? ਕੋਈ ਬਾਣੀ ਪੜ੍ਹ ਕੇ ਵਿਚਾਰ ਕੇ ਤੇ ਦੇਖੇ, ਅਮਲ ਤੇ ਕਰਕੇ ਦੇਖੇ, ਕੋਈ ਸ਼ੱਕ ਨਹੀਂ ਵੀ ਜੀਵਨ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ। ਕੋਈ ਗਾਵੇ ਕੋ ਸੁਣੇ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਕੋਈ ਸੰਸਾ ਨਹੀਂ, ਕੋਈ ਸ਼ੱਕ ਨਹੀਂ, ਉਹਨੂੰ ਪਰਮ ਅਵਸਥਾ ਮਿਲ ਜਾਏਗੀ। ਕੋਈ ਬਾਣੀ ਮੁਤਾਬਕ ਜ਼ਿੰਦਗੀ ਜੀਵੇ, ਪ੍ਰੈਕਟਿਸ ਕਰੇ ਸੱਚ ਬੋਲਣ ਦੀ, ਪ੍ਰੈਕਟਿਸ ਕਰੇ ਸਿਫਤ ਕਰਨ ਦੀ। ਮੰਦੇ ਵੀ ਮੁੱਖੋਂ ਸਲਾਹ ਲੱਗ ਜਾਂਦੇ ਨੇ, ਪਰ ਇੱਕ ਗੱਲ ਯਾਦ ਰੱਖਿਓ, ਜੇ ਤੇ ਤੁਸੀਂ ਚਾਹੋਗੇ ਕਿ ਮੈਂ ਕ੍ਰੋਧ ਕਰਨਾ ਛੱਡ ਦਿਆਂ, ਕਦੀ ਛੱਡਿਆ ਨਹੀਂ ਜਾਏਗਾ। ਜੇ ਚਾਹੋਗੇ ਮੈਂ ਨਿੰਦਿਆ ਕਰਨੀ ਛੱਡ ਦਿਆਂ, ਨਿੰਦਿਆ ਕਦੀ ਨਹੀਂ ਛੁੱਟ ਸਕਦੀ। ਜੇ ਚਾਹੋਗੇ ਮੈਂ ਝੂਠ ਬੋਲਣਾ ਛੱਡ ਦਿਆਂ, ਝੂਠ ਕਦੀ ਨਹੀਂ ਜਾਏਗਾ। ਉਹਦੇ ਪਿੱਛੇ ਕਾਰਨ ਹੈ, ਇਹਨਾਂ ਚੀਜ਼ਾਂ ਦੀ ਹੋਂਦ ਹੀ ਨਹੀਂ ਆਉਂਦੀ। ਝੂਠ ਦੀ ਕੋਈ ਹੋਂਦ ਨਹੀਂ, ਨਿੰਦਿਆ ਦੀ ਕੋਈ ਐਗਜਿਸਟੈਂਸ ਨਹੀਂ, ਕ੍ਰੋਧ ਦੀ ਕੋਈ ਹੋਂਦ ਨਹੀਂ। ਇਹ ਤੇ ਗੁਣਾਂ ਦੀ ਅਣਹੋਂਦ ਦਾ ਨਾਮ ਹੈ, ਗੁਣਾਂ ਦੀ ਗੈਰ ਹਾਜ਼ਰੀ ਹੈ ਬਸ। ਮਨ ਉਸ ਕਮਰੇ 'ਚ ਹਨੇਰਾ ਭਰਿਆ ਹੋਵੇ, ਘੁੱਪ ਹਨੇਰਾ ਹੋਵੇ, ਰਾਤ ਹੋਵੇ, ਤੇ ਬੰਦਾ ਕਹੇ ਕਿ ਮੈਂ ਬਾਲਟੀਆਂ ਭਰ ਭਰ ਕੇ ਹਨੇਰੀ ਨੂੰ ਕਮਰੇ 'ਚੋਂ ਬਾਹਰ ਕੱਢ ਦੇਣਾ, ਸਾਰੀ ਰਾਤ ਬਾਲਟੀਆਂ ਭਰ ਭਰ ਕੇ ਹਨੇਰੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੇ, ਸਾਰੀ ਰਾਤ ਲੱਗਾ ਰਹੇ, ਹਨੇਰਾ ਬਾਹਰ ਨਹੀਂ ਨਿਕਲ ਸਕਦਾ, ਕਿਉਂਕਿ ਹਨੇਰੀ ਦੀ ਹੋਂਦ ਹੀ ਕੋਈ ਨਹੀਂ ਹੈ। ਸਿਰਫ ਰੋਸ਼ਨੀ ਦੀ ਗੈਰ ਹਾਜ਼ਰੀ ਦਾ ਨਾਮ ਹਨੇਰਾ ਹੈ, ਹਨੇਰੀ ਦੀ ਕੋਈ ਹੋਂਦ ਥੋੜ੍ਹੀ ਹੁੰਦੀ ਹੈ। ਪਰ ਜਦੋਂ ਸਵਿੱਚ ਔਨ ਕੀਤਾ, ਲਾਈਟ ਜਗੀ, ਇੱਕ ਸੈਕਿੰਡ 'ਚ ਹਨੇਰਾ ਗਾਇਬ। ਵਿਕਾਰਾਂ ਦੀ ਹੋਂਦ ਨਹੀਂ ਹੁੰਦੀ, ਇੱਥੇ ਗੁਣਾਂ ਦੀ ਗੈਰ ਹਾਜ਼ਰੀ ਦਾ ਨਾਮ ਵਿਕਾਰ ਨੇ। ਝੂਠ ਦੀ ਹੋਂਦ ਨਹੀਂ, ਅਸੀਂ ਸੱਚ ਨਹੀਂ ਬੋਲਦੇ, ਸੱਚ ਦੀ ਗੈਰ ਹਾਜ਼ਰੀ ਹੋ ਜਾਂਦੀ ਤੇ ਝੂਠ ਹੋ ਜਾਂਦਾ। ਅਸੀਂ ਮਿੱਠਾ ਨਹੀਂ ਬੋਲਦੇ, ਮਿਠਾਸ ਦੀ ਗੈਰ ਹਾਜ਼ਰੀ ਹੋ ਜਾਂਦੀ ਤੇ ਕ੍ਰੋਧ ਹੋ ਜਾਂਦਾ। ਅਸੀਂ ਸਿਫਤ ਨਹੀਂ ਕਰਦੇ, ਸਿਫਤ ਸਲਾਹ ਦੀ ਗੈਰ ਹਾਜ਼ਰੀ ਹੋ ਜਾਂਦੀ ਤੇ ਨਿੰਦਾ ਆ ਜਾਂਦੀ ਹੈ। ਕ੍ਰੋਧ ਛੱਡਿਆ ਨਹੀਂ ਜਾ ਸਕਦਾ, ਉਹਦੀ ਹੋਂਦ ਨਹੀਂ। ਹਾਂ, ਮਿੱਠਾ ਬੋਲਣਾ ਸ਼ੁਰੂ ਕਰ ਦਿਓ, ਕ੍ਰੋਧ ਨਹੀਂ ਰਹੇਗਾ। ਹਮੇਸ਼ਾ ਮਿੱਠਾ ਬੋਲੋ, ਕਦੋਂ ਆਏਗਾ ਕ੍ਰੋਧ? ਮਿੱਠਾ ਬੋਲੋਗੇ ਕਿ ਗਾਲ ਕੱਢੋਗੇ? ਇੱਕ ਟਾਈਮ ਤੇ ਕੋਈ ਕੰਮ ਹੋਏਗਾ ਨਾ। ਤੇ ਜੇ ਮਿੱਠਾ ਹੀ ਬੋਲਣਾ ਸ਼ੁਰੂ ਕਰ ਦਿੱਤਾ, ਹਰ ਇੱਕ ਨੂੰ ਪਿਆਰ ਨਾਲ ਬੋਲਣਾ ਸ਼ੁਰੂ ਕਰ ਦਿੱਤਾ, ਕਿਵੇਂ ਆਏਗਾ ਕ੍ਰੋਧ?
ਉਹਦੀ ਹੋਂਦ ਖਤਮ ਹੋ ਜਾਏਗੀ। ਸੱਚ ਬੋਲਣਾ ਸ਼ੁਰੂ ਕਰਦੇ ਝੂਠ ਕਿੱਥੇ ਰਹੇਗਾ? ਜ਼ਬਾਨ ਜਾਂ ਤੇ ਸੱਚ ਬੋਲੇਗੀ ਜਾਂ ਝੂਠ ਬੋਲੇਗੀ, ਦੋ ਚੀਜ਼ਾਂ ਤੇ ਇਕੱਠੀਆਂ ਬੋਲ ਨਹੀਂ ਸਕਦੀ। ਜਦੋਂ ਅਸੀਂ ਸੱਚ ਬੋਲਣਾ ਸ਼ੁਰੂ ਕਰ ਦਿਆਂਗੇ ਝੂਠ ਨਹੀਂ ਰਹੇਗਾ। ਇਹ ਕੋਸ਼ਿਸ਼ ਨਾ ਕਰੋ ਵੀ ਝੂਠ ਛੱਡ ਦਈਏ, ਇਹ ਕੋਸ਼ਿਸ਼ ਕਰੋ ਵੀ ਸੱਚ ਬੋਲੀਏ। ਸੱਚ ਬੋਲਣਾ ਸ਼ੁਰੂ ਕਰ ਦਿਓ, ਝੂਠ ਵਿਦਾ ਹੋ ਜਾਏਗਾ। ਇਹ ਕੋਸ਼ਿਸ਼ ਨਾ ਕਰੋ ਵੀ ਕ੍ਰੋਧ ਛੱਡਿਆ ਜਾਏ, ਕੋਸ਼ਿਸ਼ ਇਹ ਕਰੋ ਵੀ ਸਭ ਨਾਲ ਮਿੱਠਾ ਬੋਲੀਏ, ਨਿਮਰਤਾ ਨਾਲ ਵਿਹਾਰ ਕਰੀਏ। ਇਹ ਕੋਸ਼ਿਸ਼ ਨਾ ਕਰੋ ਵੀ ਨਿੰਦਾ ਚਲੀ ਜਾਏ, ਕੋਸ਼ਿਸ਼ ਕਰੋ ਵੀ ਸਿਫਤ ਕਰੀਏ। ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਤਿੰਨ ਲੋਕਾਂ ਦੀ ਸਿਫਤ ਕਰੀਏ, ਹਰ ਰੋਜ਼, ਚਾਹੇ ਆਪਣੇ ਨੇ, ਚਾਹੇ ਬੇਗਾਨੇ ਨੇ, ਚਾਹੇ ਕਿਤੇ ਨੇ, ਪਰਿਵਾਰ 'ਚ ਗੱਲਬਾਤ ਕਰਦਿਆਂ ਕਰਦਿਆਂ ਕਿਸੇ ਤਿੰਨ ਜਣਿਆਂ ਦੀ ਸਿਫਤ ਕਰ ਦਈਏ ਵੀ ਫਲਾਣਾ ਬੰਦਾ ਬਹੁਤ ਵਧੀਆ ਹੈ, ਫਲਾਣੇ ਬੰਦੇ ਦੀ ਬੋਲਬਾਣੀ ਬਹੁਤ ਮਿੱਠੀ ਹੈ, ਸਿਫਤ ਕਰ ਦਿਓ। ਇੱਕ ਹੋ ਗਿਆ। ਦੂਜਾ ਬੰਦਾ ਲੱਭੋ, ਫਲਾਣਾ ਬੰਦਾ ਜਿਹੜਾ ਨਾ ਉਹ ਸਿਲਾਈ ਬੜੀ ਵਧੀਆ ਕਰਦਾ, ਸੂਟ ਬੜੇ ਸੋਹਣੇ ਸੀਂਦਾ, ਸਿਫਤ ਕਰ ਦਿਓ। ਸਿਫਤ ਕਰੋ, ਫਲਾਣੇ ਬੰਦੇ ਦੀ ਜਿਹੜੀ ਦਸਤਾਰ ਹੈ ਨਾ ਬੜੀ ਸੋਹਣੀ ਸਜੀ ਹੁੰਦੀ ਹੈ, ਸਿਫਤ ਕਰੋ। ਫਲਾਣੀ ਜਿਹੜੀ ਬੀਬੀ ਹੈ ਨਾ ਉਹ ਸਫਾਈ ਬੜੀ ਵਧੀਆ ਕਰ ਰਹੀ ਹੈ, ਫਲਾਣੀ ਬੀਬੀ ਭੋਜਨ ਬੜਾ ਵਧੀਆ ਪਕਾਉਂਦੀ, ਸਬਜ਼ੀ ਬੜੀ ਸਵਾਦ ਬਣਾਉਂਦੀ। ਹਰ ਰੋਜ਼ ਤਿੰਨ ਜਣਿਆਂ ਦੀ ਸਿਫਤ ਕਰੋਗੇ ਆਦਤ ਪੈ ਜਾਏਗੀ, ਫਿਰ ਇੱਕ ਸਮਾਂ ਆਏਗਾ ਬਾਰ ਬਾਰ ਸਿਫਤ ਕੀਤਿਆਂ ਉਹ ਆਦਤ ਸੁਭਾਅ 'ਚ ਸ਼ਾਮਿਲ ਹੋ ਜਾਏਗੀ, ਫਿਰ ਤੁਸੀਂ ਸਿਫਤ ਸਲਾਹ ਕਰਨ ਵਾਲੇ ਹੋ ਜਾਓਗੇ। ਸੁਣਿਆ ਮੁੱਖ ਸਲਾਹਣ ਮੰਦ, ਗੁਰੂ ਨਾਨਕ ਪਾਤਸ਼ਾਹ ਆਖਦੇ ਨੇ ਗੁਰੂ ਦੇ ਗਿਆਨ ਤੇ ਚੱਲਿਆ, ਗੁਰੂ ਦੀ ਬਾਣੀ ਨੂੰ ਸੁਣਿਆ ਮੰਦੇ ਵੀ ਸਿਫਤ ਕਰਨ ਲੱਗ ਜਾਂਦੇ ਨੇ। ਸੰਭਾਵਨਾ ਹੈ, ਇਹ ਨਹੀਂ ਕਿ ਮੈਂ ਸਿਰਫ ਮੰਦੇ ਹੀ ਬੋਲ ਸਕਦਾ, ਚੰਗਾ ਬੋਲ ਹੀ ਨਹੀਂ ਸਕਦਾ, ਇਹਦਾ ਨਹੀਂ, ਕੋਈ ਵੀ ਚੰਗਾ ਬੋਲ ਸਕਦਾ ਹੈ। ਗੁਰੂ ਦੀ ਬਾਣੀ ਮੁਤਾਬਕ ਜ਼ਿੰਦਗੀ ਜੀਵੇ, ਉਹਦੇ ਬੋਲ ਮਿੱਠੇ ਹੋ ਜਾਣਗੇ। ਬਲਕਿ ਧਰਮੀ ਬੰਦੇ ਦੀ ਪਹਿਲੀ ਨਿਸ਼ਾਨੀ ਇਹ ਹੈ, ਉਹਦੇ ਬੋਲ ਮਿੱਠੇ ਹੋ ਜਾਂਦੇ ਨੇ, ਇਹ ਪਹਿਲੀ ਨਿਸ਼ਾਨੀ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਤਾਂ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ, ਜਦੋਂ ਗੁਰੂ ਕਿਰਪਾ ਕਰਕੇ ਗਿਆਨ ਦਾ ਸੁਰਮਾ ਪਾਉਂਦੇ ਨਾ ਅੱਖਾਂ 'ਚ, ਤੇ ਕੀ ਹੁੰਦਾ? ਅੰਦਰੋਂ ਜਿਨਕਾ ਮੋਹ ਟੁੱਟਾ, ਤਿਨਕਾ ਸ਼ਬਦ ਸੱਚਾ ਸਵਾਰਿਆ, ਉਹਨਾਂ ਦੇ ਅੰਦਰੋਂ ਮੋਹ ਸਵਾਰਥ ਮੁੱਕ ਜਾਂਦਾ ਹੈ। ਤਿਨਕਾ ਸ਼ਬਦ ਸੱਚਾ ਸਵਾਰਿਆ, ਇਹਦੇ ਕੀ ਅਰਥ ਨੇ? ਤਿਨਕਾ ਸ਼ਬਦ ਸੱਚਾ ਸਵਾਰਿਆ, ਇਹਦੇ ਅਰਥ ਇਹ ਨੇ, ਤਿੰਨ ਕੰਦ ਨੇ ਉਹਨਾਂ ਗੁਰਮੁਖਾਂ ਦਾ, ਉਹਨਾਂ ਪਿਆਰਿਆਂ ਦਾ। ਸ਼ਬਦ, ਸ਼ਬਦ ਮੈਨੇ ਜ਼ਬਾਨ ਤੋਂ ਬੋਲਣ ਵਾਲੇ ਬੋਲ, ਉਹਨਾਂ ਦੀ ਸ਼ਬਦਾਵਲੀ। ਸੱਚਾ, ਸੱਚੇ ਮੈਨੇ ਸੱਚੇ ਪ੍ਰਭੂ ਨੇ ਸਵਾਰਿਆ, ਮੈਨੇ ਸਵਾਰ ਦਿੱਤਾ, ਸੱਚੇ ਪ੍ਰਭੂ ਨੇ ਉਹਨਾਂ ਦਾ ਸ਼ਬਦ ਸਵਾਰ ਦਿੱਤਾ, ਉਹਨਾਂ ਦੀ ਬੋਲਬਾਣੀ ਮਿੱਠੀ ਕਰ ਦਿੱਤੀ। ਧਰਮੀ ਬੰਦੇ ਦੀ ਪਹਿਲੀ ਨਿਸ਼ਾਨੀ ਉਹ ਮਿੱਠਾ ਬੋਲਦਾ ਹੈ, ਤੇ ਜਿਹੜਾ ਮਿੱਠਾ ਨਾ ਬੋਲੇ ਉਹ ਧਰਮੀ ਹੁੰਦਾ ਹੀ ਨਹੀਂ ਹੈ। ਲੱਖ ਕਹੀ ਮੈਂ ਇੰਨੀ ਪਾਠ ਪੂਜਾ ਕਰਦਾ, ਮੈਂ ਇੰਨੀ ਸੇਵਾ ਕਰਦਾ, ਜੇ ਬੋਲ ਕੌੜੇ ਨੇ ਨਾ ਫਿਰ ਧਰਮੀ ਨਹੀਂ। ਧਰਮੀ ਬੰਦੇ ਦੀ ਪਹਿਲੀ ਨਿਸ਼ਾਨੀ ਉਹਦੇ ਬੋਲ ਬੜੇ ਮਿੱਠੇ ਹੋਣਗੇ। ਆਹ ਹੈ ਗੁਰੂ ਦੀ ਕਿਰਪਾ ਦਾ ਨਤੀਜਾ, ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨਕਾ ਮੋਹ ਟੁੱਟਾ, ਤਿਨਕਾ ਸ਼ਬਦ ਸੱਚਾ ਸਵਾਰਿਆ, ਉਹਨਾਂ ਦੇ ਬੋਲ ਬਾਣੀ ਰੱਬ ਮਿੱਠੀ ਕਰ ਦਿੰਦਾ ਹੈ। ਮੈਂ ਤਾਂ ਹੈਰਾਨ ਹੁੰਦਾ ਜਦੋਂ ਕਦੀ, ਹਾਲਾਂਕਿ ਮੈਂ ਜਾਂਦਾ ਨਹੀਂ ਫੇਸਬੁੱਕ ਤੇ, ਜਦੋਂ ਕਦੀ ਜਾਂਦਾ ਨਜ਼ਰ ਪੈ ਜਾਂਦੀ ਹੈ ਨਾ, ਤੇ ਮੇਰੇ ਕੋਲ ਕਿੰਨੇ ਧਾਰਮਿਕ ਗਰੁੱਪ ਜਿਹੜੇ ਉਹ ਇਕੱਠੇ ਹੋਏ ਪਏ, ਪਰ ਜਦੋਂ ਉਹਨਾਂ ਦੀ ਮੈਂ ਸ਼ਬਦਾਵਲੀ ਸੁਣਦਾ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਐਸੀਆਂ ਐਸੀਆਂ ਗਾਲਾਂ, ਸੋਚੀਦਾ ਵੀ ਕਾਹਨੂੰ ਇਹਨਾਂ ਨੇ ਧਰਮ ਗਰੁੱਪ ਨੂੰ ਜੁਆਇਨ ਕੀਤਾ ਹੋਇਆ ਹੈ, ਬੋਲਬਾਣੀ ਤੇ ਮਿੱਠੀ ਹੋਈ ਨਹੀਂ, ਔਰ ਗੱਲਾਂ ਧਰਮ ਦੀਆਂ ਕਰ ਰਹੇ ਨੇ, ਲੜਾਈਆਂ ਕਰ ਰਹੇ ਨੇ, ਧਰਮ ਦੇ ਨਾਂ ਤੇ ਗਾਲਾਂ ਕੱਢ ਰਹੇ ਨੇ, ਇੱਕ ਦੂਜੇ ਦੀ ਇੱਜ਼ਤ ਨੂੰ ਪੁਣ ਰਹੇ ਨੇ, ਫਿਰ ਉਹ ਧਰਮੀ ਨਹੀਂ। ਧਰਮੇ ਬੰਦੇ ਦੀ ਪਹਿਲੀ ਨਿਸ਼ਾਨੀ ਇਹ ਹੈ, ਉਹਦੀ ਬੋਲਬਾਣੀ ਮਿੱਠੀ ਹੋਏਗੀ, ਕੌੜਾ ਬੋਲੇਗਾ ਹੀ ਨਹੀਂ। ਗੁਰੂ ਦੀ ਬਾਣੀ ਨੂੰ ਸੁਣਿਆ ਮੰਦਾ ਵੀ ਸਿਫਤ ਕਰਨ ਲੱਗ ਜਾਂਦਾ ਹੈ, ਸੰਭਾਵਨਾ ਹੈ ਸਾਡੇ ਵਿੱਚ ਵੀ ਅਸੀਂ ਵੀ ਮਿੱਠਾ ਬੋਲ ਸਕਦੇ ਹਾਂ, ਸਿਰਫ ਕੋਸ਼ਿਸ਼ ਕਰੀਏ। ਸੁਣਿਆ ਮੁੱਖ ਸਲਾਹਣ ਮੰਨ, ਕੋਸ਼ਿਸ਼ ਕਰੋ ਗੁਰੂ ਦੀ ਬਾਣੀ ਨੂੰ ਵਿਚਾਰ ਕੇ ਅਮਲ 'ਚ ਲਿਆਉਣ ਦੀ, ਸਾਡੀ ਜ਼ਿੰਦਗੀ ਵਿੱਚ ਵੀ ਪ੍ਰਭੂ ਦੀ ਤੇ ਜੀਵਾਂ ਦੀ ਸੰਸਾਰ ਦੀ ਸਿਫਤ ਪੈਦਾ ਹੋ ਜਾਏਗੀ। ਸੁਣਿਆ ਜੋਗ ਜੁਗਤ ਧਨ ਭੇਦ, ਗੁਰੂ ਦੀ ਬਾਣੀ ਸਿਫਤ ਸਲਾਹ ਨੂੰ ਸੁਣਿਆ, ਜੋਗ ਜੁਗਤ ਧਨ ਭੇਦ, ਆਮ ਤੌਰ ਤੇ ਕਿਹਾ ਜਾਂਦਾ ਯੋਗ ਦੀਆਂ ਜੁਗਤੀਆਂ ਪਤਾ ਲੱਗ ਜਾਂਦੀਆਂ ਨੇ, ਗੁਰਮਤਿ ਦਾ ਯੋਗ ਦੀਆਂ ਜੁਗਤੀਆਂ ਨਾਲ ਕੋਈ ਸੰਬੰਧ ਨਹੀਂ। ਯੋਗ ਦਾ ਅਰਥ ਹੁੰਦਾ ਮਿਲਾਪ, ਜੁਗਤ ਮੈਨੇ ਤਰੀਕਾ, ਮਿਲਾਪ ਦਾ ਤਰੀਕਾ ਪਤਾ ਚੱਲ ਜਾਂਦਾ ਵੀ ਰੱਬ ਦਾ ਮਿਲਾਪ ਕਿਵੇਂ ਹੋਵੇ, ਸਾਡੀ ਸੋਚ ਕਿਵੇਂ ਉੱਚੀ ਹੋਵੇ, ਸਰਬਤ ਦੇ ਭਲੇ ਵਾਲੀ ਹੋਵੇ, ਸਾਡੀ ਬੋਲਬਾਣੀ ਕਿੱਦਾਂ ਮਿੱਠੀ ਹੋਵੇ, ਸਾਡੇ ਵਿਹਾਰ ਵਿੱਚ ਸਾਡੇ ਕਰਮ ਕਿੱਦਾਂ ਦੇ ਹੋਣ, ਸਾਡਾ ਵਿਹਾਰ ਕਿੱਦਾਂ ਦਾ ਹੋਵੇ, ਰੱਬੀ ਮਿਲਾਪ ਦੀ ਜੁਗਤੀ ਪਤਾ ਚੱਲ ਜਾਂਦੀ ਹੈ। ਆ ਜੁਗਤ ਹੈ ਰੱਬੀ ਮਿਲਾਪ ਦੀ, ਮਨ ਬਚਨ ਕਰਮ ਚ ਇਕਸਾਰਤਾ ਲੈ ਕੇ ਆਉਣੀ,
ਤਨ ਭੇਦ ਤਨ ਦੇ ਭੇਦਾਂ ਦਾ ਪਤਾ ਚੱਲ ਜਾਂਦਾ ਹੈ ਕਿ ਇਹਨਾਂ ਅੱਖਾਂ ਨੂੰ ਕਿਵੇਂ ਵਰਤਣਾ ਹੈ, ਕੰਨਾਂ ਨਾਲ ਕੀ ਸੁਣਨਾ ਹੈ, ਜ਼ੁਬਾਨ ਨਾਲ ਕੀ ਬੋਲਣਾ ਹੈ, ਹੱਥਾਂ ਨਾਲ ਕਿਹੜੇ ਕਰਮ ਕਰਨੇ ਨੇ, ਪੈਰਾਂ ਨਾਲ ਕਿਹੜੇ ਪਾਸੇ ਚੱਲ ਕੇ ਜਾਣਾ, ਤਨ ਦੇ ਭੇਦ ਪਤਾ ਲੱਗ ਜਾਂਦੇ ਨੇ, ਇਸ ਸਰੀਰ ਨੂੰ ਵਰਤਣਾ ਕਿਵੇਂ ਹੈ। ਪੂਰੀ ਗੁਰਬਾਣੀ 'ਚ ਫਿਰ ਵਿਆਖਿਆ ਹੈ ਤਨ ਦੀ ਵਰਤੋਂ ਕਿਵੇਂ ਕਰਨੀ ਹੈ, ਰੱਬ ਦਾ ਮਿਲਾਪ ਕਿਵੇਂ ਹਾਸਲ ਕਰਨਾ ਹੈ। ਸੁਣਿਆ ਸ਼ਾਸਤ ਸਿਮਰਤ ਦੇ ਗੁਰੂ ਜੀ ਦੀ ਬਾਣੀ ਨੂੰ ਸੁਣਿਆ, ਗੁਰੂ ਦੇ ਗਿਆਨ ਨਾਲ ਸਾਂਝ ਪਾਇਆ, ਸ਼ਾਸਤਾਂ ਸਿਮਰਤਾਂ ਵੇਦਾਂ ਦੇ ਬਾਰੇ ਪਤਾ ਚੱਲ ਜਾਂਦਾ ਹੈ ਉਹ ਕਿੰਨੀ ਕੁ ਉਹਨਾਂ 'ਚ ਅਸਲੀਅਤ ਹੈ, ਕਿਉਂਕਿ ਉਹਨਾਂ 'ਚ ਕੀ ਲਿਖਿਆ ਹੈ, ਫਲਾਣੇ ਦੇਵਤਾ ਨੂੰ ਖੁਸ਼ ਕਰਨਾ ਹੈ ਤੇ ਫਲਾਣਾ ਮੰਤਰ ਇੰਨੇ ਲੱਖ ਵਾਰੀ ਜਪਣਾ ਪਏਗਾ, ਫਲਾਣੇ ਦੇਵਤੇ ਨੂੰ ਖੁਸ਼ ਕਰਨਾ ਇੰਨੇ ਲੱਖ ਵਾਰੀ ਮੰਤਰ ਲਿਖੇ ਨੇ। ਕਿਸੇ ਨੇ ਧਨ ਲੈਣਾ ਤੇ ਲਕਸ਼ਮੀ ਦੀ ਪੂਜਾ, ਕਿਸੇ ਨੇ ਵਿਦਿਆ ਲੈਣੀ ਤੇ ਸਰਸਵਤੀ ਦੀ, ਕਿਸੇ ਨੇ ਮੌਤ ਤੋਂ ਬਚਣਾ ਤੇ ਸ਼ਿਵ ਦੀ ਪੂਜਾ, ਕਿਸੇ ਨੂੰ ਮੀਂਹ ਚਾਹੀਦਾ ਤੇ ਇੰਦਰ ਦੀ, ਫਿਰ ਮੰਤਰ ਲਿਖੇ ਨੇ। ਏਦਾਂ ਦੇ ਆਸਣ ਬਣਾਓ, ਏਦਾਂ ਦੇ ਟਾਈਮ 'ਚ ਬੈਠੋ, ਏਦਾਂ ਦੇ ਕੱਪੜੇ ਰੰਗ ਦੇ ਪਾਓ, ਫਿਰ ਇੰਨੇ ਲੱਖ ਵਾਰ ਜਪੋ। ਤੇ ਗੁਰੂ ਜੀ ਨੇ ਤੇ ਗੱਲ ਹੀ ਇੱਕੋ ਕਰ ਦਿੱਤੀ, ਉਹ ਸਿੱਖਾ ਬਸ ਆ ਜਾ ਤੈਨੂੰ ਇੱਕ ਨਾਲ ਜੋੜਦੇ ਆ, ਮੇਰੇ ਮਨ ਇੱਕਸ ਸਿਉਂ ਚਿੱਤ ਲਾਏ, ਇੱਕਸ ਬਿਨ ਸਭ ਤੰਦ ਹੈ, ਸਭ ਮਿਥਿਆ ਮੂੰਹ ਮਾਏ। ਬਲਕਿ ਇੱਥੋਂ ਤੱਕ ਕਿ ਗੁਰਬਾਣੀ ਦਾ ਗਿਆਨ ਬਿਲਕੁਲ ਨਿਵੇਕਲਾ ਹੈ। ਆਮ ਤੌਰ ਤੇ ਕਿਹਾ ਜਾਂਦਾ ਨਾ ਵੀ ਵੇਦਾਂ ਸ਼ਾਸਤਰਾਂ ਦਾ ਸਾਰ ਹੈ, ਗੁਰੂ ਜੀ ਆਖਦੇ ਨੇ ਸਾਡਾ ਕਿਸੇ ਨਾਲ ਝਗੜਾ ਤੇ ਕੋਈ ਨਹੀਂ ਹੈ, ਪਰ ਇਹ ਗਿਆਨ ਨਿਵੇਕਲਾ ਹੈ, ਅਸੀਂ ਬਾਕੀ ਸਭ ਛੱਡ ਦਿੱਤੇ। ਹਮਰਾ ਝਗੜਾ ਰਹਾ ਨਾ ਕਹੂ, ਪੰਡਿਤ ਮੁੱਲਾ ਛਾਡੇ ਦਊ, ਪੰਡਿਤ ਮੁੱਲਾ ਜੋ ਲਿਖ ਦਿਆ ਛੱਡ ਚਲੇ, ਹਮ ਕਿਛੂ ਨਾ ਲਿਆ। ਗੁਰੂ ਜੀ ਦੀ ਬਾਣੀ ਦੇ ਵਚਨ, ਜੋ ਉਹਨਾਂ ਨੇ ਲਿਖਿਆ ਸੀ ਛੱਡ ਦਿੱਤਾ ਹੈ, ਅਸੀਂ ਕੁਛ ਨਹੀਂ ਲਿਆ। ਇਹ ਤੇ ਨਵੇਕਲੀ ਵਿਚਾਰਧਾਰਾ ਹੈ। ਇਹਦੇ ਵਿੱਚ ਬਾਬੇ ਫਰੀਦ ਮੁਸਲਿਮ ਸੂਫੀ ਫਕੀਰ ਤੋਂ ਲੈ ਕੇ 15 ਬ੍ਰਾਹਮਣਾਂ ਦੀ ਵੀ ਬਾਣੀ ਦਰਜ ਹੈ, ਜਿਹਨਾਂ ਨੂੰ ਲੋਕ ਨੀਚ ਕਹਿੰਦੇ ਸਨ ਉਹਨਾਂ ਗੁਰਮੁਖ ਪਿਆਰਿਆਂ ਭਗਤਾਂ ਦੀ ਬਾਣੀ ਵੀ ਇਹਦੇ ਵਿੱਚ ਦਰਜ ਹੈ, ਤੇ ਸਾਰਿਆਂ ਦੀ ਬਾਣੀ ਦੀ ਵਿਚਾਰਧਾਰਾ ਇੱਕੋ ਹੀ ਹੈ। 6 ਸ਼ਾਸਤਰਾਂ ਦੀ ਵਿਚਾਰਧਾਰਾ ਇੱਕ ਦੂਜੇ ਨੂੰ ਕੱਟਦੀ ਹੈ, ਵੱਖੋ ਵੱਖਰੀ ਹੈ। 6 ਕਰ, 6 ਗੁਰ, 6 ਉਪਦੇਸ਼, 6 ਵੱਖੋ ਵੱਖਰੇ ਉਹਨਾਂ ਦੇ ਉਪਦੇਸ਼ ਨੇ। 6 ਕਰ ਮੈਨੇ 6 ਸ਼ਾਸਤਰ, 6 ਗੁਰ ਮੈਂ ਉਹਨਾਂ ਦੇ 6 ਲਿਖਾਰੀ, 6 ਉਪਦੇਸ਼ ਮੈਨੇ ਵੱਖੋ ਵੱਖਰੇ ਸਿਧਾਂਤ। ਪਰ ਗੁਰਬਾਣੀ ਦੇ ਵਿੱਚ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਇੱਥੇ ਇੱਕੋ ਹੀ ਬਾਣੀ ਹੈ, ਇੱਕੋ ਹੀ ਗੁਰ ਹੈ ਤੇ ਵਿਚਾਰਧਾਰਾ ਇੱਕੋ ਹੀ ਹੈ। 35 ਮਹਾਂਪੁਰਖ ਕੋਈ ਇੱਕ ਦੂਜੇ ਨੂੰ ਕੱਟਦਾ ਨਹੀਂ ਹੈ। ਗੁਰਬਾਣੀ ਨੂੰ ਪੜਿਆ ਉਹਨਾਂ ਧਰਮ ਗ੍ਰੰਥਾਂ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਹੇ ਨਾਨਕ ਭਗਤਾਂ ਦੀ ਜ਼ਿੰਦਗੀ 'ਚ ਸਦਾ ਹੀ ਖੇੜ ਹੈ, ਵਿਗਾਸ ਦਾ ਹੈ, ਉਹ ਸਦਾ ਹੀ ਖੇੜੇ 'ਚ ਰਹਿੰਦੇ ਨੇ। ਕਿਉਂਕਿ ਜਦੋਂ ਕੋਈ ਸੱਚ ਬੋਲਦਾ ਹੈ ਖੇੜਾ ਹੀ ਆਏਗਾ ਨਾ, ਮਿੱਠਾ ਬੋਲੇਗਾ ਖੇੜਾ ਆਏਗਾ, ਨਿਮਰਤਾ ਨਾਲ ਪੇਸ਼ ਆਏਗਾ ਖੁਸ਼ੀ ਪੈਦਾ ਹੋਏਗੀ, ਸਿਫਤ ਕਰੇਗਾ ਕਿਸੇ ਦੀ ਖੁਸ਼ ਹੋਏਗਾ, ਖੇੜਾ ਹੀ ਆਏਗਾ ਨਾ, ਗੁਣਾਂ ਦੇ ਨਾਲ ਖੇੜਾ ਆ ਜਾਂਦਾ ਹੈ। ਨਾਨਕ ਹੀ ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੀ ਜ਼ਿੰਦਗੀ 'ਚ ਸਦਾ ਖੇੜਾ ਹੈ। ਪਾਪ ਕਰਨ ਵਾਲਾ ਡਰੀ ਜਾਂਦਾ ਹੈ, ਕਿਸੇ ਨੇ ਕ੍ਰਾਈਮ ਕੀਤਾ ਹੋਵੇ ਨਾ ਤੇ ਕਿਤੇ ਪੁਲਿਸ ਦਾ ਸਾਇਰਨ ਵੱਜਦਾ ਸੁਣ ਜਾਏ ਉਹਨੂੰ ਕੰਨਾਂ ਨਾਲ ਵੀ ਬਾਹਰੋਂ ਪੁਲਿਸ ਦੀ ਗੱਡੀ ਜਾ ਰਹੀ ਹੈ, ਉਹ ਥਰ ਥਰ ਕੰਬਣ ਲੱਗ ਜਾਂਦਾ ਕਿਤੇ ਮੈਨੂੰ ਤੇ ਨਹੀਂ ਫੜਨ ਆ ਗਏ। ਤੇ ਜਿਹਨੇ ਕੋਈ ਪਾਪ ਕੀਤਾ ਹੀ ਨਹੀਂ, ਗਲਤੀ ਕੀਤੀ ਨਹੀਂ, ਅਪਰਾਧ ਕ੍ਰਾਈਮ ਕੀਤਾ ਹੀ ਨਹੀਂ, ਉਹਦੇ ਕੋਲੋਂ ਵੀ ਪੁਲਿਸ ਦੀਆਂ ਗੱਡੀਆਂ ਲੱਗ ਜਾਣ, ਉਹਨੂੰ ਕੁਛ ਨਹੀਂ ਹੁੰਦਾ, ਪਤਾ ਗਲਤੀ ਕੀਤੀ ਕੋਈ ਨਹੀਂ। ਇਸੇ ਤਰ੍ਹਾਂ ਜਿਹੜਾ ਪਾਪ ਕਰਦੇ ਨੇ ਡਰਦਾ ਉਹ ਹੈ, ਜਿਹਨੇ ਕੋਈ ਪਾਪ ਕੀਤਾ ਹੀ ਨਹੀਂ ਛੱਡ ਦਿੱਤੇ ਪਾਪ, ਉਹ ਤੇ ਖੁਸ਼ ਹੁੰਦਾ ਕਿ ਹੁਣ ਜ਼ਿੰਦਗੀ ਬੜੀ ਸੌਖੀ ਹੋ ਗਈ। ਸੋ ਡਰੈ ਜੇ ਪਾਪ ਕਮਾਉਂਦਾ ਧਰਨੀ ਵਿਗਸੇਤ, ਧਰਨੀ ਖੁਸ਼ ਹੁੰਦਾ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਗੁਰੂ ਦੀ ਬਾਣੀ ਨੂੰ ਸੁਣਿਆ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ, ਦੁੱਖ ਪਾਪ ਮੁੱਕ ਜਾਂਦੇ ਨੇ। ਕੋਈ ਆਏ ਤੇ ਸਹੀ ਗੁਰੂ ਦੇ ਚਰਨਾਂ 'ਚ, ਗੁਰੂ ਜੀਵਨ ਦੇ ਸਾਰਿਆਂ ਦੁੱਖਾਂ ਨੂੰ ਕੱਟ ਦਿੰਦਾ ਹੈ। ਜਦੋਂ ਰਾਮਾ ਤੇ ਤ੍ਰਿਲੋਕਾ ਆਏ ਸਨ ਗੁਰੂ ਹਰਿ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਵਿੱਚ, ਦੋ ਛੋਟੇ ਬੱਚੇ ਗਰੀਬੜੇ, ਤਨ ਨੰਗਾ ਹੈ, ਪੇਟ ਭੁੱਖਾ ਹੈ, ਢਿੱਡ ਵਜਾਉਂਦੇ ਆਉਂਦੇ ਨੇ, ਤੇ ਗੁਰੂ ਹਰਿ ਸਾਹਿਬ ਪਾਤਸ਼ਾਹ ਆਖਦੇ ਨੇ ਬੱਚਿਓ ਕੀ ਹੋਇਆ ਜੇ ਅੱਜ ਗਰੀਬੀ ਹੈ, ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਤੁਸੀਂ ਵੀ ਕਦੀ ਅਮੀਰ ਹੋਵੋਗੇ, ਤੁਹਾਡੇ ਵੀ ਜਿਹੜੇ ਘੋੜੇ ਜਿਹੜੇ ਨੇ ਹੋਇਆ ਕਰਨਗੇ, ਤੁਹਾਡਾ ਵੀ ਕਿੰਨਾ ਕੁਛ ਹੋਏਗਾ, ਹਵੇਲੀਆਂ ਹੋਣਗੀਆਂ, ਜ਼ਮੀਨਾਂ ਹੋਣਗੀਆਂ, ਕਿਉਂ ਨਹੀਂ ਕੁਛ ਹੋਏਗਾ। ਗੁਰੂ ਹਰਿ ਸਾਹਿਬ ਪਾਤਸ਼ਾਹ ਨੇ ਉਹਨਾਂ ਬੱਚਿਆਂ ਨੂੰ ਗਲੇ ਲਾਇਆ, ਆਪਣੇ ਕੋਲ ਰੱਖਿਆ, ਅਸੀਂ ਭੜੀ ਪਾਲਣਾ ਕਰਦੇ ਹਾਂ। ਉਹੀ ਰਾਮਾ ਤੇ ਤ੍ਰਿਲੋਕਾ ਫੂਲ ਸੁੰਦਰੀ ਜਾ ਕੇ ਰਾਜੇ ਮਹਾਰਾਜੇ ਬਣੇ ਸਨ, ਤੇ ਸਿੱਖਾਂ ਨੇ ਕਿਹਾ ਸੀ ਸਤਿਗੁਰੂ ਨਾ ਮੰਗਿਆ ਵੀ ਕੁਛ ਨਹੀਂ, ਤੁਸੀਂ ਐਵੇਂ ਸਾਰਾ ਕੁਛ ਦੇਈਗੇ, ਤੁਸੀਂ ਐਵੇਂ ਕਹੀ ਗਏ। ਸਤਿਗੁਰੂ ਪਾਤਸ਼ਾਹ ਆਖਦੇ ਨੇ ਬੱਚਾ ਭੁੱਖਾ ਹੋਵੇ ਤੇ ਮਾਂ ਨੂੰ ਕਹਿਣਾ ਥੋੜੇ ਪੈਂਦਾ, ਬੱਚਾ ਨੰਗਾ ਹੋਵੇ ਮਾਂ ਨੂੰ ਕਹਿਣਾ ਥੋੜੇ ਪੈਂਦੇ ਵੀ ਕੱਪੜੇ ਪਾਓ, ਮਾਂ ਨੂੰ ਨਹੀਂ ਪਤਾ ਕੱਪੜੇ ਚਾਹੀਦੇ ਨੇ ਉਹਨੂੰ।
ਲੋੜ ਹੋਵੇ ਸਿੱਖ ਗੁਰੂ ਨੂੰ ਨਜ਼ਰ ਆ ਜਾਏ ਜਿਹਨੂੰ ਲੋੜ ਹੈ ਇਹਦੇ ਕੱਪੜੇ ਨਹੀਂ ਪਹਿਨੇ ਹੋਏ, ਇਹਨਾਂ ਦਾ ਤਨ ਨੰਗਾ, ਇਹਨਾਂ ਦਾ ਪੇਟ ਭੁੱਖਾ ਹੈ, ਕਿ ਇਹਨਾਂ ਨੂੰ ਕਹਿਣਾ ਚਾਹੀਦਾ ਸਾਨੂੰ ਕੱਪੜੇ ਦਿਓ, ਅਸੀਂ ਦੇਖ ਨਹੀਂ ਰਹੇ, ਅਸੀਂ ਦੇਖ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਕੱਪੜੇ ਵੀ ਦੇ ਦਿੱਤੇ, ਇਹਨਾਂ ਨੂੰ ਭੋਜਨ ਵੀ ਦੇ ਦਿੱਤਾ, ਇਹਨਾਂ ਦੀ ਪੜ੍ਹਾਈ ਲਿਖਾਈ ਦਾ ਪ੍ਰਬੰਧ ਵੀ ਕਰ ਦਿੱਤਾ, ਤਾਂ ਕਿ ਵੱਡੇ ਹੋ ਕੇ ਇਹ ਸੁਖੀ ਜ਼ਿੰਦਗੀ ਜੀ ਸਕਣ। ਸੱਚਮੁੱਚ ਗੁਰੂ ਦਇਆ ਦਾ ਘਰ ਹੈ, ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ ਉਹਦੇ ਦੁੱਖ ਪਾਪ ਨਾਸ਼ ਹੋ ਜਾਂਦੇ ਨੇ। ਸੁਣਿਆ ਦੁੱਖ ਪਾਪ ਦਾ ਨਾਸ਼, ਸਤਿਗੁਰੂ ਕਿਰਪਾ ਕਰਨ ਸਮੂਹ ਨੂੰ ਨਾਮ ਦੀ ਦਾਤ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹਰ ਸ਼ੁੱਕਰਵਾਰ ਦੀ ਤਰ੍ਹਾਂ ਅੱਜ ਵੀ ਸਰਦਾਰ ਸੁੱਚਾ ਸਿੰਘ ਜੀ ਦੀ ਕਰਤਾਰ ਕੌਰ ਗੁਰਮੁਖ ਸਿੱਖਿਆ ਕੇਂਦਰ ਵਿੱਚ 3 ਤੋਂ ਲੈ ਕੇ 5 ਵਜੇ ਤੱਕ ਇਸਤਰੀ ਸਤਸੰਗ ਸਭਾ ਵੱਲੋਂ ਸੁਖਮਨੀ ਸਾਹਿਬ ਜੀ ਦਾ ਪਾਠ, ਗੁਰਬਾਣੀ ਦਾ ਕੀਰਤਨ ਹੋਵੇਗਾ। ਆਪ ਇਸਤਰੀ ਸਤਸੰਗ ਸਭਾ ਅਤੇ ਸਾਰੀਆਂ ਬੀਬੀਆਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਆਪ ਜੀ ਇੱਥੇ ਗੁਰਬਾਣੀ ਦਾ ਪਾਠ ਅਤੇ ਕੀਰਤਨ ਕਰੋ ਅਤੇ ਨਾਲ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੋ। ਇਸ ਦੇ ਨਾਲ ਹੀ ਬੁੱਧਵਾਰ ਅਤੇ ਵੀਰਵਾਰ 2 ਦਿਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਸੰਥਿਆ ਸ਼ੁਰੂ ਹੋ ਰਹੀ ਹੈ। ਬੁੱਧਵਾਰ ਅਤੇ ਵੀਰਵਾਰ 4 ਤੋਂ 5 ਵਜੇ ਦਾ ਟਾਈਮ ਹੋਏਗਾ ਅਤੇ ਜਿਹਨਾਂ ਬੀਬੀਆਂ ਨੇ ਜਾਂ ਬੰਦਿਆਂ ਨੇ ਵੀਰਾਂ ਨੇ ਕੀਰਤਨ ਸਿੱਖਣਾ ਹੋਵੇ 5 ਤੋਂ 6 ਕੀਰਤਨ ਦੀ ਕਲਾਸ ਹੋਏਗੀ, 4 ਤੋਂ 5 ਗੁਰਬਾਣੀ ਦੀ ਸੰਥਿਆ, ਬੁੱਧਵਾਰ ਅਤੇ ਵੀਰਵਾਰ 2 ਦਿਨ ਅਤੇ ਬੁੱਧਵਾਰ ਮੰਗਲ ਅਤੇ ਬੁੱਧ ਵੀਰ 3 ਦਿਨ ਕੀਰਤਨ ਦੀ ਕਲਾਸ 5 ਤੋਂ 6 ਵਜੇ ਅਤੇ ਸ਼ੁੱਕਰਵਾਰ ਨੂੰ ਇਸੇ ਸਤਸੰਗ ਸਭਾ 3 ਤੋਂ 5 ਹੁੰਦਾ ਹੈ। ਹੋਈਆਂ ਭੁੱਲਾਂ ਖਿਮਾ ਕਰਨੀਆਂ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਤਹਿ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਦਾਤਾ ਹਮ ਬਾਰਕ ਤੇ ਕਿਰਪਾ, ਮੈਂ ਸੁਖ ਕਨੇਰੇ ਕੋ ਨਗਰ ਅੰਤ ਚੇਤੇ ਚਾ ਭਗਵੰਤ, ਸਗਲ ਸਮਗਰੀ ਤੁਮਰਾ ਸੂਤਰ ਤਾਰੀ, ਤੂੰ ਤੇਰੀ ਦਾਤ ਮ੍ਰਿਤ ਤੁਮਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਬੋਲਾ ਜੀ ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀਓ। ਅਰਦਾਸ ਇੱਕ ਓਅੰਕਾਰ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਏ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ, ਦਸਵੀਂ ਪ੍ਰਥਮ ਭਗਵਤੀ ਸਿਮਰ ਕਾ ਗੁਰ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਏ, ਅਰਜੁਨ ਹਰਗੋਬਿੰਦ ਨੂੰ ਸੁਰ ਸ੍ਰੀ ਜੈ ਰਾਜ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ, ਜਿਸ ਡਿੱਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਕਰਨਾਉਣ ਗਾਇਆ ਧਾਏ, ਸਭ ਥਾਈ ਸਹਾਏ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਸਹਾਏ, ਸਭ ਥਾਈ ਸਹਾਏ, ਦਸਾਂ ਪਾਤਸ਼ਾਹੀਆਂ ਦੀ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਹ ਚਲਾਈ ਤੇ ਗਵਾਹੀ ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਾਂ ਨਾਰਿਆਂ ਨਾਲ ਚਲਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, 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 ਚੇਤਾ ਵਹਿ ਚੇਤਾ ਮਨ ਕਰ ਸਦਕਾ, ਸਰਬ ਸੁਖ ਵਾਹਿ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਾਂ ਤਾਂ ਰਿਸ਼ਿਆ ਰਿਆਇਕ ਦੇਗ ਤੇਗ ਫਤਿਹ, ਬਿਰਧ ਕੀ ਪੈਜ ਪੰਥ ਕੇ ਜੀਤ, ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ, ਝੰਡੇ ਬੂੰਗੇ,
जुग हो जोगा टल धर्म का जयकार बोलो जी। सिखा ना मन ना मत उची मत पत के रखे आप वाहिगुरु हे अकाल पुरख। अपने पंथ दे सदा सहाई दाकार जियो श्री ननकाणा साहिब ते होरात गुरुद्वारियां गुरधामा जिन्हां तों पंथ नूं विछोड़िया गया है। खुले दर्शन दीदार ते सेवा संभाल दा दान खालसा पंथ नूं बख्शो। हे निमाणियां देवान नितानियां देतार न्यूटियों के न्यासरे के आसरे बाल के चावर शतर तखत दे मालक गदी ते विराजमान। जुग हो जुग टल धन धन साहिब श्री गुरु ग्रंथ साहिब जी महाराज जी दातार पिता जी सुगतार जी दी पावन पवित्र हजूरी चरणा कमला चो अरदास बेनती जोड़ी कीती जांदी है। प्रवान करियो जी महाराज सतगुरु जी आप जी दीआं अपार बख्शिशां होईआं। अमृत वेले आप जी ने अपनिया प्यारियां संगतां नूं दर्शन दीदार बख्शिश करके निहाल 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 कीता जी। अमृत वेले आप जी दी पावन पवित्र हजूरी च नितनेम दीआं पंज बाणियां दे जाप होए उपरंत धन धन गुरु ग्रंथ साहिब महाराज जी आप जी दी बाणी दे शब्द दी विचार संपूर्ण समाप्ति दी अरदास बेनती पातशाह गुरबाणी जाप करदिआं शब्द दी विचार करदिआं महाराज होईआं बेनत भुलाणीआं खेमां बख्शणीआं गाह तों समाप्त बख्शिश करनी पढ़ी सुनी गुरबाणी दा भाव सरबत संगतां हिरदिआं तों वसाउणा सतगुरु जी होईआं बेनत भुलाणीआं खेमां बख्शिश करनीआं कृपा करन सरबत संगत दे सीस ते मेरा प्रथ रखना बच्चिआं नूं दरों घरों गुरसिखी जीवन अमृत दी दात बख्शिश करनी बाणी अते बाणी दे नाल थां प्रेम प्यार बख्शिश करना दारालु संगत दी हाई दी दर प्रवान करनी तिल फुल भेटावां दर ते प्रवान करनीआं कदम कदम पुटे लिखे चलाउणे नगर खेड़े सुख रतावनी देशां विदेशां विखे मेरा प्रैत रखना पातशाह जी अंदर फरमान है जी पूता माता की असीस मिनख न विसनु तुमको हर हर सदा पजो जगदीश। सेवक परिवार वालों बच्ची जप जी को दे जन्म दिन दीआं खुशियां अंदर अरदासां बेनतियां करदे महाराज कृपा करनी बच्ची दे सीस ते मेरा प्रैत रखन लंबी आरजा बख्शिश करनी दरों को नामदान सीसा नवाजना परिवार के कारोबार मिलता पाया देशा विदेशा इत मेरा प्रथ रखना आने वाला समा सुहावना बख्शिश करना। सेवक परिवार वालों आप जी की पावन पवित्र हजूरी च पंचम प्रा प्रसाद की देख सजा के हाजिर है दर प्रवान होवे। सरदार बलकार सिंह जी के परिवार वालों पंचम कड़ा प्रसाद की देख सजा के हाजिर है दर प्रवान होवे। प्रवाना प्रसार सार संगत दे रसमी लाई पे महाराज जी भाई साहब ने देर उतारियां दातां प्रदान करनिया दरों घरों गुरसिखी जीवन अमृत की दात बख्शिश करनी परिवार के कारोबार कबरकतां पाउणिया देशा विदेशा के मेरा प्रथ रखना आने वाला समा सुहावना बख्शिश करना जी। दीवान की संपूर्ण समाप्ति अरदास बेनती सतगुरु जी करो कृपा पावन हुक्मनामा बख्शिश करके संगतां नूं कृतार्थ करो जी। हुक्मनामे ते चलन दी समर्था बख्शो सुख होवे नाम चेतावे नानक नाम चढ़दी कला तेरे भाणे सरबत दा भला। वाहिगुरु जी का खालसा वाहिगुरु जी की फतेह। गुहरा गया पई अकाल की तवी चलाए ਸਾਰ ਸਿੱਖਣ ਦੇ ਗੁਰੂ ਮਾਨੇ ਗੁਰੂ ਗ੍ਰੰਥ ਜੀ ਮਾਨੇ ਪ੍ਰਗਟ ਗੁਰਾ ਕੀ ਉਹ ਪ੍ਰਭ ਕੋਨੇ ਲਵੇ ਤਿਹਾ ਸ਼ਬਦ ਨੂੰ ਰਾਜ ਕਰੇਗਾ ਖਾਲਸਾ ਕੀ ਰਹਿਣਾ ਵਾਰੇ ਸੰਗਲਾਂਗੇ ਬਚੇ ਸ਼ਰਨ ਜੋ ਵਾਰੇ ਸੰਗਲਾਂਗੇ ਬਚੇ ਸ਼ਰਨ ਜੋ ਬੋਲੇ ਸੋਨਿਆਲੇ। वाहिगुरु जी का खालसा वाहिगुरु जी की फतेह। सुखनाम श्री वाहिगुरु साहिब जी।
हम अवगुण परे एक गुण नाही, अमृत शाड बिख खाई, माया मोह परम पै भूले, सुतदारा स्यों प्रीत लगाई, एक उत्तम पंथ सुनियो गुर संगत, तह मिलंत जम त्रास मिटाई, एक अरदास पाठ कीरत की, गुर रामदास राखो सरनाई, सुख टल गुर सेविया, अहनस सहज सुभाए, दर्शन प्रसन्न गुरु कै, जन्म मरण दुख जाए, सतनाम श्री वाहिगुरु साहिब जी, तनासरी महला पंजवा, जाको हर रंग लागो इस जुग में, सो कहियत है सूरा, आत्म जना सगल वासता कै, जाका सतगुर पूरा, जा को हर रंग लागे इस जुग में, महला।